परपड़ भेड़ी पाई परपड़ गड़िए खात पढ़िए जेते बर्स बर्स पढ़िए जेते मास पढ़िए जेती आर जा पढ़िए जेते सास नानक लेखे एक गल होर हो में चखना चाक महला पहला लिख पड़िया ते ताकड़िया बहुत तीर्थ पव्या ते तुलव्या पेकिया दे दुख दिया सोवे जी अपना किया अन्न खाया साध गुआया दुख बाया दूजे बाया बस तना पैरे एंस करे मुनुता चौदह के गुम सुता पाप पिता ना अपना किक माना सतगुर भेटे सो सुख पाए हर का ना मन बसाए नानक नदर करे सो पाए आस दे सित ने केवल ਹੋਮੀ ਸ਼ਬਦ ਜਲਾਏ ਪੌੜੀ ਭਗਤ ਤੇਰੇ ਮਨ ਪਾਮ ਦੇ ਦਰ ਕਰ ਸੁਣ ਕੀਰਤ ਗਾਮ ਦੇ ਨਾਨਕ ਕਰਮਾ ਮਾਰੇ ਦਰ ਢੋ ਨ ਲੈਣੀ ਤਾਮ ਦੇ ਬੁੱਲਾ ਪੁੱਤੜ ਆਪਣਾ ਅੜ ਹੁੰਦਾ ਆਪ ਕਰਾਏ ਦੇ ਹੋ ਕਾਦੀ ਕਾ ਨੀਚ ਜਾਪ ਹੋਰ ਉਤਮ ਜਾਪ ਸਿਖਾਏ ਦੇ ਤਨ ਮੰਗਾ ਜਿੱਤੇ ਦੇ ਆਏ ਦੇ ਪੌੜੀ ਭਗਤ ਤੇਰੇ ਮਨ ਭਾਵ ਦੇ ਦਰ ਸੋਹਨ ਕਿਰਤ ਗਾਵ ਦੇ ਨਾਨਕ ਕਰਮਾ ਬਾਰੀ ਦਾ ਟੋਨ ਲਈ ਤਾਵ ਦੇ ਇੱਕ ਮੁੱਲਾ ਪੁੱਜਣਾ ਆਪਣਾ ਅਣ ਹੁੰਦਾ ਆਪ ਬਣਾਏ ਦੇ ਹੋ ਟਾਡੀ ਕਾਮੀ ਜਾਤ ਹੋਰ ਤੁਮ ਜਾ ਸਦਾਏ ਦੇ ਤਨ ਮੰਗਾ ਜਿਤ ਆਏ ਦੇ ਤਨ ਮੰਗਾ ਜਿਤ ਆਏ ਦੇ ਸੱਚ ਸਾਉ ਮਾਰਾ ਤੂੰ ਤਨੀ ਸਭ ਜਗਤ ਤੂੰ ਦੇ ਸਾਜਿਆ ਵਿੱਚ ਵਸਾਈ ਧਾਰਾ ਤੇ ਪਾਏ ਭਾਂਡੇ ਵਿੱਚ ਵਸਾਈ ਨਿਕਲੇ ਕਿਆ ਕਿਆ ਕਰੇ ਵਿਚਾਰਾ ਜਨ ਨਾਨਕ ਕੋ ਹਰ ਪੱਖਿਆ ਹਰ ਭਗਤ ਪੁਨਾਰਾ ਸਲੋਕ ਮਹੱਲਾ ਪਹਿਲਾ ਕੂੜ ਰਾਜਾ ਕੂੜ ਪ੍ਰਜਾ ਕੂੜ ਸਭ ਸੰਸਾਰ ਕੂੜ ਮੰਡਪ ਕੂੜ ਮਾੜੀ ਕੂੜ ਬੈ ਸੰਹਾਰ ਕੂੜ ਸੋਇਨਾ ਕੂੜ ਰੂਪਾ ਕੂੜ ਪਹਿਨਹਾਰ ਕੂੜ ਕਾਇਆ ਕੂੜ ਕੱਪੜ ਕੂੜ ਰੂਪੇ ਪਾਰ ਕੂੜ ਮੀਆ ਕੂੜ ਬੀਬੀ ਖੱਪ ਖਾਰ ਕੂੜ ਕੂੜੇ ਨਿਹੁ ਲੱਗਾ ਕਿਸਰਿਆ ਕਰਤਾਰ ਕਿਸ ਨਾਲ ਕੀਚੇ ਦੋਸਤੀ ਸਭ ਜਗ ਚੱਲਣ ਹਾਰ ਕੂੜ ਮਿੱਠਾ ਕੂੜ ਮਾਖਿਓ ਕੂੜ ਡੋਬੇ ਪੂਰ ਨਾਨਕ ਵਖਾਣੇ ਬੇਨਤੀ ਤੁਦਬਾਜ ਕੂੜੋ ਕੂੜ ਮਹੱਲਾ ਪਹਿਲਾ ਸੱਚਤਾ ਪਰ ਜਾਣੀਏ ਚਾਰ ਤੇ ਸੱਚਾ ਹੋਏ ਕੂੜ ਕੀ ਮਲ ਉਤਰੇ ਤਨ ਤਨ ਕਰੇ ਅੱਛਾ ਤੋਏ ਸੱਚਤਾ ਪਰ ਜਾਣੀਏ ਤਾ ਸੱਚ ਕਰੇ ਪਿਆ ਨਾਉ ਸੁਣ ਮਨ ਰਹਿਸੀਏ ਤਾ ਕਪਾਏ ਮੋਖ ਦੁਆਰ ਸੱਚਤਾ ਪਰ ਜਾਣੀਏ ਤਾ ਜੁਗਤ ਜਾਣੇ ਕੀਓ ਤਤ ਪਾਇਆ ਸਾਧ ਕੇ ਵਿੱਚ ਵਿੱਚ ਦੇਖ ਪਾਈਓ ਸੱਚਤਾ ਪਰ ਜਾਣੀਏ ਤਾ ਸਿੱਖ ਸੱਚੀ ਲੈ ਦਇਆ ਜਾਣੇ ਕੀ ਪਿਛ ਫੁੱਲ ਰਾਨ ਲੈ ਸੱਤਾ
ਪਰਜਾਣੀਏ ਜਾਤ ਕਰੇ ਨਿਵਾਸ ਸਤਿਗੁਰੂ ਨੂੰ ਪੁੱਛ ਕੇ ਪੈਰੇ ਕਰੇ ਨਿਵਾਸ ਸਸਮਰੋ ਤਾਰੂ ਪਾਪੜ ਤੋਏ ਨਾਨਕ ਵਖਾਣੇ ਬੇਨਤੀ ਜਿਨ ਸੱਚ ਪੱਲੇ ਹੋਏ ਪੌੜੀ ਦਾਨ ਦਾ ਕਲੀਕਾ ਜੇ ਮਿਲੇ ਤਮਸਤਕ ਲਈਏ ਪੂਰਾ ਲਾਲ ਛੜੀਏ ਹੋਏ ਤੁਮਾਰੇ ਅਲਕ ਤਿਆਈ ਫਲ ਤੇਰੇ ਹੋ ਪਾਈਏ ਜੇ ਵੇਹੀ ਘਰ ਕਮਾਈਏ ਜੇ ਹੋਏ ਪੂਰਬ ਲਿਖਿਆ ਤਾਂ ਧੂਰਤ ਨਾ ਦੀ ਪਾਈਏ ਮਤ ਥੋੜੀ ਸੇਰ ਗਵਾਈਏ ਪੌੜੀ ਦਾਨ ਮਹਿੰਦਾ ਤਲੀ ਖਾਕ ਜੇ ਮਿਲੇ ਤਾਂ ਮਸਤਕ ਲਾਈਏ ਪੂੜਾ ਲਾਲ ਛੱਡੀਏ ਹੋਏ ਇੱਕ ਮਨ ਅਲਖ ਤੇ ਆਈਏ ਫਲ ਤੇ ਵਪਾਈ ਜੇ ਵੇਹੀ ਕਾਰ ਕਮਾਈਏ ਜੇ ਹੋਵੇ ਪੂਰਬ ਲਿਖਿਆ ਤਾਂ ਧੂੜਤ ਨਾ ਵੀ ਪਾਈਏ ਮਤ ਥੋੜੀ ਸੇ ਗਵਾਈਏ ਮਤ ਥੋੜੀ ਸੇ ਗਵਾਈਏ ਕਬੂ ਤੇਰੇ ਵਿਥਰੇ ਸੁਣ ਤੂੰ ਅਪਰ ਅਪਾਰੋ ਰਾਮ ਰਾਜੇ ਹਰ ਨਾਮ ਸੁਣਾਏ ਦਿਨ ਰਾਸਾਰੋ ਹਮ ਮੂਰਖ ਕਛੂ ਨਾ ਜਾਣਿਆ ਸਲੋਕ ਮਹੱਲਾ ਪਹਿਲਾ ਸੱਚ ਕਾਲ ਕੁੜ ਵਰਤਿਆ ਕਲ ਕਲ ਬੇਤਾਲ ਵੀ ਉਹ ਬੀਜ ਪਤ ਲੈ ਗਏ ਅਬ ਕਿਉਂ ਉਗਵੇ ਦਾਲ ਜੇ ਇੱਕ ਹੋਏ ਤਾਂ ਉਗਵੇ ਰੁੱਤੀ ਹੋ ਜੁੱਤ ਹੋਏ ਨਾਨ ਪਾਹੇ ਬਾਹਰਾ ਕੋਰੇ ਰੰਗ ਨਾ ਸੋਏ ਵਿੱਚ ਕੁੰਮ ਚੜਾਈਏ ਸ਼ਰਮ ਪਾਹੋ ਤਨ ਹੋਏ ਨਾਨ ਭਗਤੀ ਜੇ ਰੱਪੇ ਕੂੜੇ ਸੋਏ ਨਾ ਕੋਏ ਮਹੱਲਾ ਪਹਿਲਾ ਲੱਭ ਪਾਪ ਦੋ ਰਾਜਾ ਮੈਂ ਤਾਂ ਕੂੜਾ ਸਿਕਦਾਰ ਕਾਮ ਨੇ ਸਭ ਛੀਏ ਬਹਿ ਬਹਿ ਕਰੇ ਵਿਚਾਰ ਅੰਦਰਿਤ ਗਿਆਉਣੀ ਪਾਏ ਪ੍ਰੇਮ ਉਰਦਾਸ ਗਿਆਨੀ ਚ ਵਜੇ ਬਾਵੇ ਰੂਪ ਕੇ ਸਿੰਘਾਰ ਵਿਚਾਰ ਮੂਰਖ ਪੰਡਿਤ ਹਿਕਮਤ ਹੁਜਤ ਸੰਜੇ ਕਰੇ ਪਿਆਰ ਧਰਮੀ ਧਰਮ ਕਰੇ ਕਮਾਵੇ ਮੰਗੇ ਮੁਖ ਦਵਾਰ ਜੇ ਕਿਸ ਦਾਵੇ ਜਾਣੇ ਛੱਡ ਕਰਬਾਰ
ਸਭ ਕੋ ਪੂਰਾ ਆਪੇ ਹੋਵੇ ਕੱਟਣਾ ਕੋਈ ਅੱਖ ਪਤਪਰਵਾੜਾ ਪਿੱਛੇ ਪਈਏ ਤਾਂ ਨਾਨਕ ਤੁਲੇ ਜਪੇ ਬਦੀ ਸੋ ਜਗ ਨਾਨਕਾ ਸੱਚਾ ਵੇਖੇ ਸੋਏ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ ਅੱਗੇ ਜਾਤ ਨਾ ਜੋਰ ਹੈ ਅੱਗੇ ਜਿਉ ਨਵੇ ਜਿਨਕੀ ਲਿਖ ਪਵੇ ਚੰਗੇ ਸੇ ਕੇ ਪੁਰ ਤੁਰ ਕਰਮ ਜਨਕ ਜਾਣਿਆ ਜਿੱਥੇ ਪੌੜੀ ਤੁਰਗ ਤੁ ਪਾਇਆ ਤਾਂ ਤਿੰਨੀ ਖਸਮ ਪਿਆ ਇਹਨਾਂ ਜਨਤਾ ਕੇ ਵਸ ਕਿਛ ਨਹੀਂ ਤੁਦ ਵੇਕੀ ਜਗ ਤੁ ਪਾਇਆ ਇੱਕ ਨੂੰ ਤੂੰ ਮੇਲਾ ਇੱਕ ਆਪੋ ਤੁਦ ਖੁਆਇਆ ਗੁਰ ਕਿਰਪਾ ਤੇ ਜਾਣਿਆ ਜਿੱਥੇ ਤੁਦ ਆਪ ਬੁਝਾਇਆ ਸਹਿਜੇ ਹੀ ਸਸ ਮਾਇਆ ਸਹਿਜੇ ਹੀ ਸਚ ਸਮਾਇਆ ਜੋ ਪਾਵੇ ਤੂੰ ਰੱਖ ਲੈ ਹਮ ਸਰਨ ਪ੍ਰਭ ਆਏ ਰਾਮ ਰਾਜੇ ਹਮ ਕੂਲ ਵਿਕਾਰੇ ਤਿਸਰਾ ਹਜੇ ਨਾ ਦਿਲ ਖਾਏ ਹਮ ਪਾਵੇ ਕੁਲ ਤੂੰ ਮੂਰ ਵਿਕਾਰੇ ਜਨ ਲਾਲ ਦਾਸ ਹਰ ਕਟਿਆ ਹਰ ਪੈਜਰ ਕਾ ਸਲੋਕ ਮਹੱਲਾ ਪਹਿਲਾ ਦੁਖਦਾਰੂ ਸੁਖਰੋ ਭਇਆ ਜਾਂ ਸੁਖ ਕਾਮਨਾ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਂ ਹੂੰ ਕਰੀ ਨਾ ਹੋਈ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਰਹਾ ਜਾਤ ਮੈਂ ਜੋ ਜੋਤ ਮੈਂ ਜਾਤਾ ਅਕਲ ਕਲਾ ਭਰਪੂਰ ਰਿਹਾ ਤੂੰ ਸੱਚਾ ਸਾਹਿਬ ਸਿਫਤ ਸਵਾਲਿਓ ਜਿਨ ਕੀਤੀ ਸੋ ਪਾਰ ਪਿਆ ਕਹੋ ਨਾਨਕ ਕਰਤੇ ਕੀਆਂ ਬਾਤਾਂ ਜੋਗ ਕਰਨਾ ਸੋ ਕਰਿਆ ਮਹੱਲਾ ਦੂਜਾ ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਬ੍ਰਹਮਣ ਖੱਤਰੀ ਸ਼ਬਦੰ ਸੂਦ ਸ਼ਬਦੰ ਸੂਦਰ ਸ਼ਬਦੰ ਪ੍ਰਾਕ੍ਰਿਤ ਹੈ ਸਰਬ ਸ਼ਬਦੰ ਏਕ ਸ਼ਬਦੰ ਜੇ ਕੋ ਜਾਣੇ ਭਿਓ ਨਾਨਕ ਤਾਂ ਕਾ ਦਾਸ ਹੈ ਸੋਈ ਰੰਜਨੇ ਮਹਲਾ ਦੂਜਾ ਇੱਕ ਕ੍ਰਿਸ਼ਨ ਸਰਬ ਦੇਵਾ ਦੇਵ ਦੇਵਤਾ ਆਤਮਾ ਆਤਮਾ ਬਾਸ ਦੇਵ ਜੋ ਜਾਣੇ ਪਿਓ ਨਾਨਕ ਤਾਂ ਕਾ ਦਾਸ ਹੈ ਸੋਈ ਜੁਮਲਾ ਪਹਿਲਾ ਕੁੰਭੇ ਬੱਗਾ ਚੱਲੇ ਕੁੰਭੇ ਬੱਦਾ ਚੱਲੇ ਚੱਲ ਬਿਨਾ ਕੁੰਭ ਨਾ ਹੋਏ ਗਿਆਨ ਕਾ ਬੱਦਾ ਮਨ ਰਹੇ ਗੁਰਬਿਨ ਗਿਆਨ ਨਾ ਹੋਏ ਤੋ ਪੜਿਆ ਹੋਏ ਗੁਣ ਕਰਤਾ ਉਹ ਮਿਸਾਜ ਨਾ ਮਾਰੀਏ ਚਾਲਣਾ ਤੇਰੇ ਹੋਣਾ ਉਪਜਾਰੀਏ
ऐसी कला लखेटी है जित करके गया पड़े मुमिया विचार अगे विचारिए मुझले सोके मारिए मुझले सोके मारिए पौड़ी पड़े हुए गुणे गाल तौमी साध मारिए जिहा काले काला ते वे हो ना पचारिए ऐसी कलन खेडिए जिद्र के गया हारिए पड़िया तुमिया विचार के विचारिए मोह चले सो अगे मारिए मोह चले सो अगे मारिए भगता के बस भगता तान तेरा तू भगता के बस तान तेरा तीर्थ नहीं
ਹੱਥ ਲਾਈਏ ਨਾ ਤੂੰ ਆਵੇ ਬਸ ਧਰਤੀ ਤਾਈਏ ਨਾ ਤੂੰ ਆਵੇ ਬਸ ਧਰਤੀ ਤਾਈਏ ਤੂੰ ਭਗਤਾਂ ਕੇ ਬਸ ਤੇਰਾ ਤੂੰ ਭਗਤਾ ਕੇ ਬਸ ਭਗਤਾ ਤਾੜ ਤੇਰਾ ਨਾਮ ਪੇਰ ਸਰੀਰ ਕਾ ਇੱਕ ਰਥ ਇੱਕ ਰਥਵਾਓ
जुग जुग फेर बटाए ज्ञानी बुझे ता सात जुग रसन तो का धर्म गिरथवा त्रेते रत चते का जोर गिरथवाओ द्वापर रथ तपे का सत गिरथवाओ काल जुग रथ यगन का कूड़ गिरथवाओ महला पहला शाम कहे स्तंभर स्वामी सत में अच्छा सत्रे सबको सत समावे कहरा पर पूरा नाम दम सूर नाली पते नाम को खुद पाए मैं जोर छली चंद्रावल कान कृष्ण जादम भया पार जात को पील है आया बिंद्रा बल में रंग किया काल में बेदर धर्म हुआ नाव खुदाई अलो भया नील वस्त्र ले कपड़े पहरे तुर्क पठानी अमल किया चार वेद चार पड़े गुरु चार विचार पाओ भक्त दिसदा है नानक मुख अंदर पाए पाओ सतगुरु मिटको मारिया जित लिए भस्म संभालिया दिल कर्म देख रंजन दिया इनी नेत्री जग तो निहालिया कस जोड़ दूजे लगे तू है सेवन जा रहा छल है भोईता फिर ले किने बिठा रहा तारी पार उतारिया पार उतारिया पार ओड़ी सत गुटवा रहा जित मिली खसित बन लिया जिन कर उपदेश उपदेश जिन कर उपदेश ज्ञान अंजन दिया इनी नीति जगत ने हाल लिया कसम चोग दूजे लगे डूबे से मिल जा रहा सतगुरु है बोथा बरले किरे विचारिया कर कृपा पर उतारिया जिन ऐसा हरे नाम नाचे दियो से काहे जब आए राम राजे ए मानस जन्म गुलाम है नाम बिना भिखा सब जाए वो बबरे आए नाम ना बीजियो अगे पुकारे गाए मन मुखानु फेर जन है नानक हर बाए सलोक मल्ला पहला सिंबल रुख सरायरा अत दीर्घ अत मुच ओ जे आवे आस कर जाय न सिक तू फल फिके फुल बक बके कम ना आवे पत मिटत नहीं नानका गुण चंगिया तत सब को निमे आपको पर को निमे ना को धरतरा जू तो लिए निमे सो गोरा हो अपराधी दूना नि मैं जो हंता मृगाए शीस निमाइए क्या थी है जान देख सुते जाए महला पहला पाठ पुस्तक संध्या बादन सिल पुजस बगल समादन मुख चूट विपुकन सारंग त्रिपाल तिहाल विचारंग गाल माला तिलक लाटन दो धोती वस्त्र पाटन जान सर्व करम सब उपन चो करम कहो नानक निश्चो तवे पर सतगुरु बाट न पावे पौड़ी कपड़ रूप सुहावना छाड़ दुनिया अंदर जावना मंदा चंगा आपना आप यही की तापामना
ਹੁਕਮ ਕੀਏ ਮਨ ਪਾਪ ਤੇਰਾ ਪੀੜੇ ਅੱਗੇ ਜਾਵਣਾ ਨੰਗਾ ਦੋਜਖ ਚਲਿਆ ਤਾਂ ਦਿਸੇ ਖਰਾ ਜਰਾਵਣਾ ਕਰ ਔਗਣ ਬਚੋ ਪਾਣਾ ਕਰ ਔਗਣ ਬਚੋ ਤਾ ਪੌੜੀ ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ ਹੁਕਮ ਕੀਏ ਮਨ ਭਾਵ ਦੇ ਰਾਹ ਪੀੜੇ ਕੇ ਜਾਵਣਾ ਨੰਗਾ ਦੁੱਜ ਚਾਲਿਆ ਤਾਂ ਦਿਸੇ ਖਾ ਜਾਵਣਾ ਕਰ ਉਗਣ ਪਛਤਾਵਣਾ ਕਰ ਉਗਣ ਪਛਤਾਵਣਾ ਤੂੰ ਹਰ ਤੇਰਾ ਸਭ ਕੋ ਸਭ ਦੁੱਧ ਉਪਾਏ ਰਾਮ ਰਾਜੇ ਹੱਥ ਕਿਸੇ ਦੇ ਕਿਛ ਨਹੀਂ ਸਭ ਤੇਰਾ ਸਤਿਗੁਰ ਹਰ ਨਾਮ ਸਲੋਕ ਮਹਲਾ ਪਹਿਲਾ ਦਇਆ ਕਪਾ ਸੰਤੋਖ ਸੂਤ ਜਤ ਗੰਢੀ ਸਤਵਟ ਇਹ ਜਿਹੜੇ ਉਜੀ ਕਾ ਗਈ ਤਾਂ ਭਾਂਡੇ ਘੱਟ ਨਾ ਇਹੋ ਟੁੱਟੇ ਨਾ ਮਨ ਲੱਗੇ ਨਾ ਇਹੋ ਜਲੇ ਨਾ ਜਾਏ ਧਨ ਸੁਮਾਨ ਸਨਾਨ ਕਾ ਜੋਗਲ ਚਲੇ ਪਾਏ ਚੌਂਕਣ ਮੂਲਾ ਬੇ ਚੌਂਕੇ ਪਾਇਆ ਸਿੱਖਾਂ ਕੰਚੜਾਈਆਂ ਗੁਰ ਬ੍ਰਹਮਣ ਥੀਆ ਓਮ ਆਓ ਚੜਪਿਆ ਵੇਤ ਗਾ ਗਿਆ ਮਹੱਲਾ ਪਹਿਲਾ ਲੱਖ ਤੁਰੀਆਂ ਲੱਖ ਜਾਰੀਆਂ ਲੱਖ ਕੁੜੀਆਂ ਲੱਗਾ ਲੱਖ ਠੱਗੀਆਂ ਪੈ ਨਾਮੀਆਂ ਰਾਤ ਦ੍ਰਿਸ਼ਟੀ ਨਾਲ ਤਗ ਪਵਕਤੀ ਪਵਨ ਉੱਟਿਆ ਕੋ ਗ੍ਰੰਥਾ ਸੁਖ ਪਾਏ ਕੋਈ ਪ੍ਰਾਸ਼ਕੀ ਵੀ ਪਏ ਹੋਰ ਨਾਨਕ ਤਗਲ ਤੁੱਟੀ ਜੇ ਤਗ ਹੋਏ ਜੋਰ ਮਹਲਾ ਪਹਿਲਾ ਮੰਨੀਏ ਪੱਤ ਉਪਜੇ ਸਾਰਾ ਹੀ ਸਤਸੂ ਦਰਗੇ ਅੰਦਰ ਪਾਈਏ ਤਗ ਨਾ ਤੁੱਟ ਸਪੂਤ ਮਹੱਲਾ ਪਹਿਲਾ ਤਗ ਨਾ ਅੰਦਰੀ ਤਗ ਨਾ ਨਾਰੀ ਭਲ ਕੇ ਥੁੱਕ ਪਵੇ ਨਿਤਦਾਰੀ ਤਗ ਨਾ ਪੈਰੀ ਤਗ ਨਾ ਹੱਥੀ ਤਗ ਨਾ ਜੇਵਾ ਤਗ ਨਾ ਅੱਖੀ ਬੇਤਗਾ ਆਪੇ ਬੱਤੇ ਵਟਾਗੇ ਅਵਰਾ ਕਥੇ ਲੈ ਮਾਰ ਕਰੇ ਵਿਆ ਹੋ ਪਰ ਪਾਗਲ ਸਿਰਾ ਸੁਣੋ ਲੋਕਾਂ ਮਨ ਅੰਤਾ ਨਾ ਉਸ ਜਾਣ ਕੋ ਸਹਿ ਕੋਈ ਦਿਆਲ ਕਿਰਪਾ ਕਰੇ ਦਸਾਈ ਕਾਰ ਕਰੇ ਸੀ ਸੋ ਸੇਵਕ ਸੇਵਾ ਕਰੇ ਪੌੜੀ ਸਾਹਿਬ ਦਿਆਲ ਕਿਰਪਾ ਕਰੇ ਤਾਂ ਸਾਈ ਕਾਰ ਕਰਾਏ ਸੀ ਸੋ ਸਿਵਕ ਸੇਵਾ ਕਰੇ ਜਿਸ ਨੂੰ ਹੁਕਮ ਬਣਾਏ ਸੀ ਹੁਕਮ ਮੰਨੀਏ ਹੋਏ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏ ਸੀ ਖਸਮੇ ਭਾਵੇ ਸੋ ਕਰੇ ਮਨੁ ਚੰਦਿਆ ਸੋ ਫੁੱਲ ਪਾਏ ਸੀ ਤਾਂ ਦਰਗੇ ਪੈਂਦ ਜਾਏ ਸੀ ਤਾਂ ਦਰਗੇ ਪੈਂਦ ਜਾਏ ਸੀ ਗਾਵੇ ਰਤੀ ਨਾ ਦੀਵੇ ਦੀਪ ਪਾਂਤ ਕਰ ਨਹੀਂ ਹਰ ਹਰ ਪੀਜੇ ਰਾਮ ਰਾਜੇ ਅੰਦਰ ਕਾਪਟ ਵਿਕਾਰ ਹੈ ਜ
न रोए क्या कीजे हर कर दासा सब किच जानदा सिर रोग हाथ दीजे जिन नानक गुरु को हिरदा शुद्ध है हर भगत हार लीजे जिन नानक गुरु को हिरदा शुद्ध है सलोक महला पहला गौ ब्राह्मण को कर लावो गोबर न जाई धोती टिक्का ते जपमाली धान मलेच्छा खाई अंतर पूजा पड़क ते बा संजम तुरका भाई छोड़ी ले पखंडा नाम लिए जैतरन दा मांस खाने करे निभा छुगा अंतन गलताग तेन घर ब्राह्मण पूरे नाथ ओ ना भी आवे ओही साध कूड़ी राज कूड़ा व्यापार कूड़ बोल करे आहार शर्म धर्म का डेरा दूर नानक कूड़ रहा मथे टिका तिड़ तो तिक खाई हाथ चूरी जगत कसाई नील वस्त्र है होवे परवान भले स्थान ले पूजे प्राण बक्षक का पुठा पकड़ा खाना चौके ऊपर किसे न जाना देख चौका कदी का ऊपर आए बैठे कुड़िया हाथ पिटे वे मत पिटे ए अन्न असादा पिटे तन पिटे फेर करे मन झूठे चुली पड़े ओ नानक सच आइए सच होवे ता सच पई पवे जिते अंदर सब को वेख नजरी हेठ जलाए ना आप देवनिया आप ही कराए ना फुटो वटावट मेद निसरे सिर तंते लाए ना नगरू पट्टी जे करे सुल्ताना काओ कराए ना हर मंगन देखन पाए ना दर मंगन देखन ओड़ी चिते अंदर सब को वेखन द्री हेठ चलाए दा आप दे वडियाईया आप ही कर्म कराए दा वडो वडा वड मेनी सिरे सिर तंदे लाए दा नदर पट्टी जे करे सुल्ताना काओ कराए दा दार मंगनी पिखन पाए दा दार मंगनी पिखन पाए दा Oh,
उठ फरीदा फरीदा उठ फरीदा उजू सर सुबह
ਨਿਵਾਜ ਗੁਜ਼ਾਰ ਸੁਭਾ ਨਿਵਾਜ ਗੁਜ਼ਾਰ ਉੱਠ ਫਰੀਦਾ ਉੱਠ ਫਰੀਦਾ ਉੱਠ ਫਰੀਦਾ ਉਜੂ ਸਾਜ ਉੱਠ ਫਰੀਦਾ ਉਜੂ ਸਾਜ ਉੱਠ ਫਰੀਦਾ ਉਜੂ ਸਾਜ ਉੱਠ ਫਰੀਦਾ ਉਜੂ ਨਿਵਾਜ ਗੁਜ਼ਾਰ ਨਿਵਾਜ ਗੁਜ਼ਾਰ ਉੱਠ ਫਰੀਦਾ ਉਜੂ ਸਾਜ ਜੋ ਸਿਰ ਸਾਈ ਨਾਨਵੇਂ ਜੋ ਸਿਰ ਸਾਈ ਨਾਨਵੇਂ ਨਾਨਵੇਂ ਨਿਵਾਜ ਗੁਜ਼ਾਰ ਨਿਵਾਜ ਗੁਜ਼ਾਰ ਉੱਠ ਹਰ ਪ੍ਰੀਤ ਹੈ ਜਨ ਸੁਖ ਸਿਆਣੇ ਰਾਮ ਰਾਜੇ ਜੇ ਪਾਰੋ ਉਲ ਚੋਲੇ ਭਿਖਰੇ ਹਰ ਪਾਰੇ ਹਰ ਸੰਤਾਂ ਨੂੰ ਗੁਰਸਾਣੇ ਜਨ ਨਾਇਕ ਨਾਮ ਦੀ ਬਾਣੇ ਹਰ ਤਾਣ ਸਤਾਣੇ ਸਲੋਕ ਮਹੱਲਾ ਪਹਿਲਾ ਜੇ ਮੌਕਾ ਘਰ ਮੋਹ ਹੈ ਘਰ ਮੋਹ ਪਿਤਰੀ ਦੇ ਅੱਗੇ ਵਸਤ ਸਿਆਣੀ ਹੈ ਪਿਤਰੀ ਚੋਰ ਕਰੇ ਵੱਡੀ ਹੈ ਹੱਦ ਲਾਲ ਕੇ ਮੁਸਫੀਏ ਕਰੇ ਨਾਨਕੇ ਅੱਗੇ ਸੋ ਮਿਲੇ ਜੇ ਖੱਟੇ ਕਾਲੇ ਦੇ ਮਹੱਲਾ ਪਹਿਲਾ ਜੋ ਜੋ ਰੂਸਰ ਨਾਮੁੜੀ ਆਵੇ ਬਰੋਬਰ ਜੂਠੇ ਜੂਠਾ ਮੁਖੁਸੇ ਨਿਤ ਕੁਆਰ ਸੁੱਤੇ ਇਹ ਰਾਖੀਏ ਬੈਂਜ ਪਿੰਡਾ ਤੋਂ ਸੁੱਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ ਪਉ ਤੁਰ ਕਲਾਣੇ ਪਉਣ ਵੇ ਹਰ ਰੰਗੀ ਹਰਮ ਸਵਾਰਿਆ ਕੋਠੇ ਮੰਡਪ ਮਾਣਿਆ ਮਰ ਬੈਠੇ ਘਰ ਪਸਾਰਿਆ ਚੀਜ ਕਰਨ ਮਨ ਪਾਲ ਦੇ ਹਰ ਬੁੱਝੇ ਨਹੀਂ ਹਾਰਿਆ ਹਰ ਘਰ ਮੈਂ ਸਿਖਾਇਆ ਫੇਰ ਮੈਲਕ ਮਰਨ ਵਿਸਾਰਿਆ ਜਰ ਆਈ ਜੋ ਬਨ ਹਾਰਿਆ ਜਰ ਆਈ ਜੋ ਬਨ ਹਾਰਿਆ ਪੌੜੀ ਤੁਰੇ ਪ੍ਰਾਹੁਣੇ ਪੌਣ ਵੇਗ ਹਰ ਰੰਗੀ ਹੰਸ ਵਾਰਿਆ ਕੋਠੇ ਮੰਡ ਮਾਣੀਆਂ ਲੈ ਬੈਠੇ ਕਰਪ ਸਾਰਿਆ
चीज करन मन पाव दे हर बुझ नहीं हारिया कर मास का एक मत मंसारे जा आई जो बनहारिया जिथ जाए पहे मेरा सतगुरु सुथान सुहावा राम राजे सोतन पालिया ले तूर मुकुलावा गुरसिखा की काल पई जिन्हार नाम त्यागा जिन नानक सतगुर पूजिया हर पूज सलोक महला पहला जेकर सुतक मनिए सब ते सुतक होए गोहे अते लकड़ी अंदर कीड़ा होए जेते दाने अनके जिया बाजना कोए पहला पानी जियो है जित हरिया सब कोए सूतक क्यों कर रखी है सूतक पवे रसोए नानक सूत के न उतरे ज्ञान उतारे तो है महला पहला मन का सूत लोबे जेवा सूत कूड़ अखी सूत वेखा परत्रया परत रूप कन्नी सुत कन पे लायत बारी खाए नानक हंसा आदमी बदे ज प्रजाए सब सुपर मैं तुझे लगे जाए जमन मरना हुक्म है पानी आवे जाए खाना पीना पवित्र है दितो ना रिचक सुमार नानक जिन्नी करु पूजिया तन सूतक नाही पौड़ी सतगुरु वटा कर सलाई है जिस जिस में वटियां वटे आई है सतन नंदी आई अंदात ਮਾਤਾ ਮਨ ਵਸਾਇਆ ਕਰ ਹੁਕਮ ਅਸਤ ਹੱਥ ਤਾਰ ਵਿੱਚੋਂ ਮਾਰਾ ਕੱਢਿਆ ਪੁਰ ਆਈਆ ਸਤ ਉੱਠੇ ਨੌਂਦ ਪਾਈਆ ਨੌਂਦ ਪਾਈਆ ਨੌਂਦ ਪਾਈਆ ਗੁਰਸਿੱਖਾ ਬਨ ਹਰ ਪੀਤੇ ਵਰਨਾ ਭਰ ਤੇਰੀ ਰਾਮ ਰਾਜੇ ਕਰ ਸੇਵੇ ਪੂਰਾ ਸਤਿਗੁਰੂ ਉਹ ਭੁੱਖ ਜਾਏ ਲੈ ਮੇਰੀ ਗੁਰਸਿੱਖਾ ਕੀ ਭੁੱਖ ਸਭ ਗਈ ਦਿੱਖ ਹੋਰ ਖਾਏ ਗਰੇ ਜਿਨ ਨਾਨਕ ਹਰ ਪੁੰਨ ਪੀਜਿਆ ਫਿਰ ਟੁੱਟ ਨਾ ਆਵੇ ਹਰ ਪੁੰਨ ਤੇਰੀ ਸਲੋਕ ਮਹਲਾ ਪਹਿਲਾ ਪਹਿਲਾ ਸੁੱਚਾ ਪੋਏ ਸੁੱਚੇ ਬੈਠਾ ਆਏ ਸੁੱਚੇ ਅੱਗੇ ਰੱਖਣ ਕੋਈ ਨਾ ਪਿੱਠਿਓ ਜਾਏ ਸੁੱਚਾ ਹੋਏ ਕੇ ਜੇ ਵਿਆਹ ਲੱਗਾ ਪਨ ਸਲੋਕ ਕੋਥੀ ਜਾਈ ਸੱਟਿਆ ਕਿਸ ਇਹ ਲੱਗਾ ਦੋਖ ਅੰਨ ਦੇਵਤਾ ਪਾਣੀ ਦੇਵਤਾ ਬਸੰਤਰ ਦੇਵਤਾ ਲੂਣ ਪੰਜਵਾਂ ਪਾਇਆ ਕਿਰਤ ਤਾਂ ਹੋਆ ਪਾਕ ਪਵਿੱਤ ਪਾਪੀ ਸੋਤਨ ਕੱਢਿਆ ਥੁੱਪਾ ਪਈਆ ਤਿੱਤ ਜਿੱਤ ਮੁੱਖ ਨਾਮ ਨ ਉਚਰੇ ਬਿਨਾਂ ਵਿਰਸ ਖਾਏ ਨਾਨਕ ਐਵੇਂ ਜਾਣੀਏ ਤਿੱਤ ਮੁੱਖ ਥੁੱਕਾ ਪਾਏ ਬਣ ਜੰਮੀਏ ਬਣ ਨਿਮੀਏ ਭਣ ਮੰਗਣ ਵਿਆਓ ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਓ ਭੰਡ ਬੂਆ ਭੰਡ ਪਾ ਲਈਏ
ਭੰਡ ਹੋਵੇ ਬੰਦਾਂ ਸੋ ਕਿਉਂ ਮੰਦਾ ਆਖੀਏ ਜਿੱਤ ਜੰਮੇ ਰਾਜਾ ਪੰਡੋਈ ਪੰਡਪਜੇ ਪੰਡੋਈ ਪੰਡਪਜੇ ਪੰਡੇ ਬਾਜ ਨਾ ਕੋ ਪੰਡੇ ਬਾਰਾ ਇੱਕ ਉਸਚਾ ਸੋਏ ਜਿਤ ਮੁਕਸਾ ਸਲਾਈਏ ਭਾਗਾ ਅਤੀ ਚਾਰ ਨਾਨਕ ਤੇ ਮੁਕਜਲੇ ਤੇ ਸੱਚੇ ਦਰਬਾਰ ਪੌੜ ਸਭ ਆਖੇ ਆਪਣਾ ਆਖੀਏ ਪਰ ਅਖਰ ਪੌੜੀ ਸੱਪੋ ਆਖਿਆ ਆਪਣਾ ਜਿਸ ਨਾ ਹੀ ਸੋਚਨ ਕੱਢੀਏ ਕੀਤਾ ਆਪੋ ਆਪਣਾ ਆਪੇ ਹੀ ਲੇਖਾ ਸੰਡੀਏ ਜਾਰਣ ਨਹੀਂ ਐਤ ਜਗ ਤਾਂ ਕਾਤਕਾਰ ਭੰਡੀਏ ਮੰਦਾ ਕਿਸ ਨਾ ਖੀਏ ਪਰ ਅੱਖਰ ਇਹੋ ਬੁਝੀਏ ਮੂਰਖੇ ਨਾਲ ਨਾ ਲੁਜੀਏ ਕੁਛ ਸਿਖਾ ਮਨ ਵਧਾਈਆ ਜਿਨ ਮੇਰਾ ਸਤਿਗੁਰ ਬਿਠਾ ਰਾਮ ਰਾਜੇ ਤੂੰ ਕਰ ਗੱਲ ਸੁਣਾਵੇ ਹਰ ਨਾਮ ਕੀ ਲੱਗੇ ਗੁਰ ਸਿੱਖਾ ਮਨ ਮਿੱਠਾ ਜਨ ਨਾਨਕ ਹਰ ਹਰ ਹੋਇਆ ਹਰ ਹਰ ਮਨ ਉਠਾ ਸਲੋਕ ਮਹੱਲਾ ਪਹਿਲਾ ਨਾਨਕ ਫਿੱਕੇ ਬੋਲੀਏ ਤਨ ਮਨ ਫਿੱਕਾ ਹੋਏ ਫਿੱਕੋ ਫਿੱਕਾ ਸਦੀਏ ਫਿੱਕੇ ਫਿੱਕੀ ਸੋਏ ਫਿੱਕਾ ਦਰਗੇ ਸੱਟੀਏ ਮੋ ਥੁੱਕਾ ਫਿੱਕੇ ਪਾਏ ਫਿੱਕਾ ਮੂਰਖ ਆਖੀਏ ਪਾਣਾ ਲੈ ਸਜਾਏ ਮਹੱਲਾ ਪਹਿਲਾ ਹਜ਼ਰੋ ਝੂਠੇ ਪੈਜ ਬਾਰ ਦੁਨੀਆਂ ਅੰਦਰ ਫੈਲ ਅੱਠ ਸੱਠ ਤੀਰਥ ਜੇ ਨਾਵੇ ਉਤਰੇ ਨਾਹੀ ਮੈਲ ਜਿਨ ਪੱਟ ਅੰਦਰ ਬਾਰ ਗੁੱਦੜ ਤੇ ਭਲੇ ਸੰਸਾਰ ਤਿੰਨੋਂ ਲਗਾ ਰੱਬ ਸੇਤੀ ਦੇਖਣੇ ਵਿਚਾਰ ਰੰਗ ਹੱਸੇ ਰੰਗ ਰੋਵੇ ਚੁੱਪ ਭੀ ਕਰ ਜਾਏ ਪਰਵਾਹ ਨਾਹੀ ਕਿਸੇ ਕੇਰੀ ਬਾਜ ਸੱਚੇ ਨਾਲ ਦਰਬਾਰ ਤੇ ਉੱਪਰ ਖਰਚ ਮੰਗਾ ਜਬੈ ਦੇ ਤਾਂ ਖਾਏ ਦੀਵਾਨ ਇੱਕੋ ਕਲਮੇ ਕਾ ਮਹਾਤਮਾ ਮੇਲ ਦਰਲੇ ਲਿਖਾ ਪੀੜ ਟੁੱਟੇ ਨਾਨਕਾ ਜੋ ਤੇਲ ਪਾਉਣੀ ਆਪੇ ਹੀ ਗਰਨਾ ਕਿਉਂ ਆਪੇ ਹੀ ਤੇ ਤਾਰੀਏ ਜੇ ਕੀ ਕੀਤਾ ਆਪਣਾ ਕੱਚੀ ਪੱਕੀ ਸਾਰੀਏ ਜੋ ਆਇਆ ਸੋ ਚੱਲ ਸੀ ਸਭ ਕੋਈ ਆਈ ਵਾਰੀਏ ਜਿਸਕੇ ਜੀ ਪਰਾਣ ਹੈ ਕਿਉਂਕਿ ਸਾਹਿਬ ਮਨੋ ਵਿਸਾਰੀਏ ਆਪਣਾ ਹੱਥੀ ਆਪਣਾ ਆਪੇ ਹੀ ਕਰ ਸਵਾਰੀਏ ਔੜੀ ਆਪੇ ਹੀ ਕਰਨਾ ਕਿਉਂ ਕਾਲ ਆਪੇ ਹੀ ਤੇ ਤਾਰੀਏ ਦੇਖੇ ਕੀਤਾ ਆਪਣਾ ਦਰਕ ਚੀ ਪੱਕੀ ਸਾਰੀਏ ਜੋ ਆਇਆ ਸੋ ਚੱਲ ਸੀ ਸਭ ਕੋਈ ਆਈ ਵਾਰੀਏ ਜਿਸਕੇ ਜੀ ਪ੍ਰਾਣ ਕਸਹਿ ਮਨੁ ਵਿਸਾਰੀਏ ਆਪਣਾ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ
ਦਰਜਨ ਵਿੱਟੋਂ ਕੁਰਬਾਨੀ ਗੁਰੂ ਅਰਜਨ ਵਿੱਟੋਂ ਕੁਰਬਾਨੀ ਸੰਗ ਜਾਣੀ ਸਹਿਜ ਸੁਭਾਗ ਸਾਧ ਸੰਗ ਜਾਣੀ ਗੁਰੂ ਅਰਜਨ ਵਿੱਟੋ ਕੁਰਬਾਨੀ ਗੁਰੂ ਅਰਜਨ ਵਿੱਟੋ ਕੁਰਬਾਨੀ ਅੰਦਰ
ਸਾੜੀ ਪੁਰ ਅਜ ਵਿਟੋ ਪੁਰ ਬਾਣੀ ਪੁਰ ਅਜ ਵਿਟੋ ਪੁਰ ਸਤਿਗੁਰੂ ਤਿਨ ਹਰ ਨਾਮ ਦਰਗਾਹੇ ਰਾਮ ਰਾਜੇ ਜਿਸ ਕੀ ਤ੍ਰਿਸ਼ਨਾ ਬਹੁਤ ਸਾਬੂਤ ਹੈ ਜੋ ਹਰ ਨਾਮ ਤੇ ਆਵੇ
ਹਰ ਹਰ ਨਾਮ ਆਏ ਨੇ ਦਿਨ ਜਮਨੇ ਨਹਾਵੇ ਜਨ ਨਾਨਕ ਹੋ ਹਰ ਕਿਰਪਾ ਕਰੇ ਜਿੰਦ ਜਪੇ ਹਰ ਨਾਮ ਤਰਾਵੇ ਸਲੋਕ ਮਹੱਲਾ ਦੂਜਾ ਏਕ ਨੇ ਆਸ਼ਕੀ ਦੂਜੇ ਲੱਗੇ ਜਾਏ ਨਾਨਕ ਆਸ਼ਕ ਕਾਢੀਐ ਸਦੀ ਰਹਿ ਸਮਾਏ ਚੰਗੇ ਚੰਗਾ ਕਰ ਮੰਨੇ ਮੰਦੇ ਮੰਦਾ ਹੋਏ ਆਸ਼ਕ ਨਾ ਆਖੀਐ ਜੇਲੇ ਕੇ ਵਰਤੇ ਸੋਏ ਮਹੱਲਾ ਦੂਜਾ ਸਲਾਮ ਜਵਾਬ ਦੋਵੇਂ ਕਰੇ ਮੁੰਡੋ ਪੁੱਠਾ ਜਾਏ ਨਾਨਕ ਦੋਵੇਂ ਕੁੜੀਆਂ ਥਾਇ ਨਗਾਈ ਪਾਏ ਪਉ ਲੰਮੀ ਨਜ਼ਰ ਨਿਹਾਲੀਏ ਜੋ ਸਾਹਿਬ ਨਾਲ ਨਹਾਲੀਏ ਪਾਸਾ ਢਾਲੀਏ ਚਲਾਏ ਉਪਰ ਕਾਲੀਏ ਚਲਾਏ ਉਪਰ ਕਾਲੀਏ ਪੌੜੀ ਜਿਤ ਸੇਵੀਏ ਸੁਖ ਪਾਈਏ ਸੋ ਸਾਹਿਬ ਸਰਾ ਸੰਭਾਲੀਏ ਜਿਤ ਕੀਤਾ ਪਾਈਏ ਆਪਣਾ ਸਾ ਕਾਲ ਬ੍ਰਿਜ ਕਾਲੀਏ ਮੰਦਾ ਮੂਲ ਕੀਚੀ ਦੇ ਲੰਮੀ ਨਦਰ ਨਿਹਾਲੀਏ ਜੋ ਸਭ ਨਾਲ ਨਹਾਰੀਏ ਟਾਲੀਏ ਪਿਛਲਾ ਹੈ ਉੱਪਰ ਕਾਲੀਏ ਪਿਛਲਾ ਹੈ ਉੱਪਰ ਕਾਲੀਏ ਜਿਨ ਗੁਰਮੁਖ ਨਾਮ ਧਿਆਇਆ ਬਿਗਲ ਨਾ ਹੋਈ ਰਾਮ ਰਾਜੇ ਸਤਿਗੁਰ ਪਿਆਰਾ ਸੇਵਿਆ ਤੇਨਾ ਸੁਖ ਸਦ ਹੋਈ ਜਨ ਨਾਨਕ ਸਤਿਗੁਰ ਭੇਟਿਆ ਤੇਨਾ ਮਿਲਿਆ ਹਰ ਸੋਈ ਸਲੋਕ ਮਹੱਲਾ ਦੂਜਾ ਚਾਕਰ ਲੱਗੇ ਚਾਕਰੀ ਨਾਲ ਗੱਲਬਾਤ ਗੱਲਾਂ ਕਰੇ ਕਨੇਰੀਆਂ ਖਸਮ ਨਾ ਪਾਏ ਸਾਧ ਆਪ ਗਵਾਏ ਸੇਵਾ ਕਰੇ ਤਾਕ ਚ ਪਾਏ ਮਾਣ ਨਾਨਕ ਜਿਸ ਨੂੰ ਲੱਗਾ ਤਿਸ ਮਿਲੇ ਲੱਗਾ ਸੋ ਪ੍ਰਵਾਨ ਮਹੱਲਾ ਦੂਜਾ ਜੋ ਜੀ ਹੋ ਸੋ ਉਪਵੈ ਮੁਕਾ ਕੇ ਆਵਾਓ ਬੀਜੇ ਭਿੱਖ ਮੰਗੇ ਅੰਮ੍ਰਿਤ ਵੇਖੋ ਇਹ ਨਿਆਉ ਮਹੱਲਾ ਦੂਜਾ ਨਾਲ ਆਣੇ ਦੋਸਤੀ ਨਾਲ ਆਣੇ ਦੋਸਤੀ ਕਦੇ ਨਾ ਆਵੇ ਰਾਸ ਜੇ ਹਾਂ ਜਾਣੇ ਤਿਓ ਵਰਤੇ ਵੇਖੋ ਕੋ ਨਿਰਜਾਸ ਵਸਤੂ ਅੰਦਰ ਵਸਤ ਸੁਮਾਵੇ ਦੂਜੀ ਹੋਵੇ ਪਾਸ ਸਾਹਿਬ ਸੇਤੀ ਹੁਕਮ ਨਾ ਚੱਲੇ ਕਹੀ ਬਣੇ ਅਰਦਾਸ ਕੁੜ ਹੋਵੇ ਨਾਨਕ ਸਿਫਤ ਵਿਗਾਸ ਮੱਲਾ ਦੂਜਾ ਨਾਲ ਆੜੇ ਦੋਸਤੀ ਵਾਡਾ ਰੂਸੋਨੇ ਹੋ ਪਾਣੀ ਅੰਦਰ ਲੀਕ ਜਾਓ ਤਿਸਦਾ ਥਾਉ ਨਾ ਤੇ ਹੋਏ ਆਣਾ ਕਰੇ ਕੰਮ ਹੋਏ ਆਣਾ ਕਰੇ ਕੰਮ ਆਣ ਸਕਦਾ ਚੰਗੀ ਕਰੇ
जी पी बेरास बौली जाग चर की जाग पी जल्ले खसने पार उर्मत सुनू मुं अगली ओजा पदूना खाए खसने करे बराबरी फिर कैत अंतर पार जो आए अगला मोयो पाना खाए जिस दत्ता खावड़ा निश्क ये चपार नानक हुक्म ना चले नाल खसन चले चले हर जिन अंतर गुरुमुख प्रीत है रखण हर राम राजे आपस ते जो पाई नानक सा करमात साहिब तुठे जो मिले महला दूजा एक नहीं चक्री जित पो खसम ना जाए नानक सेवक कटिए सेती कसम सुमाए पौ नानक नंदन का पती लाके बराबर साखती फिर आप कराए मारी जीरिया एक पूरी चरे सियाए करे आप ओ कैसो गई पुकारी नानक करना जिनकी फिर तुसी करनी सार पौड़ी नानक अंत जापनी हर ताके परावार आप करें शांति फिर आप करें मार एक ना गली जंजीरिया एक त्रिचड़ी बिसिया आप करें करे आप कैसो करी पुकार नानक करना जिनकिया फिर तुसी करनी सा सिमर सिमर तको हो जीवा चरण कमल तेरे तोए तो जीवा चरण कमल तेरे तोए तो दीवा स्वामी सुमर सुमर ताको
जीवा चरण कमल तोए जीवा चरण कमल तोए जीवा सोहर मेरा अंदर जामी अंतर जामी अंतर जामी अंतर जामी अंतर जामी सोहर मेरा अंतर जामी भगत जना के संग स्वामी भगत जना के संग स्वामी सुमिर सिमर तो जीवा चरण कमल तेरे तोए जीवा चरण कमल तेरे तोए तोए जीवा प्रभु चरण तुम्हारे सिमर
सिमर पको जीवा चरण कमल तेरे दोहे पीवा चरण कमल तेरे दोहे कृष्ण ते आए श्री हर कृष्ण ते आए जिस डिडते सब दुख जाए श्री हर कृष्ण ते आए श्री हर कृष्ण ते आए एक बहादुर सिमर एक बहादुर सिमर कर नाम जगावे ताए सब ताई हो सहाय एक बहादुर हर जुग जुग भगत रुभाया रखता आया राम राज हरनाग सुदुष्ट हर माया प्रहलाद तराया अहंकारी अनिंद का पिंड दे नामदेव मुख लाया जन नानक ऐसा हर सेवया अंत ले छाया जन नानक ऐसा हर सेवया सलोक महला पहला आपे भांडे साजिया ने आपे पूरन दे एक ने दुध समाई एक चुले रन चढ़े एक ने हाली पैसों एक उपर रहन खड़े तिना सवारे नानका जिनको नजर करे महला तुझा आपे साजे करे आप जय रखे आप ਸਿਮਰਤ ਪਾਇ ਕੇ ਦੇਖੇ ਥਪ ਥਪ ਕਿਸਨੂੰ ਨਾਨਕਾ ਸਭ ਕਿਛ ਆਪੇ ਆਪ ਪੌੜੀ ਵਡੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਜਾਏ ਸੁਖ ਪਦ ਕਰੀਮ ਦੇਖੀਆਂ ਸਮਾਏ ਸਾਗਰ ਪਾਵਣੀ ਤੁਰ ਛੋੜੀ ਤਿੰਨੇ ਪਾਏ ਨਾਨਕ ਬਾਰੀ ਹੋ ਤੁਸੀਂ ਨਹੀਂ ਜਾਏ ਸੋਰੇ ਇਸੇ ਜਾਵੇ ਜਾਏ ਦਰਸ਼ਿਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਸਤਿ ਸ੍ਰੀ ਅਕਾਲ ਗੁਰ ਬਰਕਾਰ ਤੇਰੀ ਮਹਿਮਾ ਹਰ ਬਾਰ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ ਪੌੜੀ ਵੱਡੇ ਕੀਆਂ ਵਡਿਆਈਆਂ ਕੁਛ ਕਹਿਣਾ ਕਹਿਣਾ ਜਾਏ ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਖ ਸਮਾਏ ਸਾਈ ਘਰ ਕਮਾਉਣੀ ਤੁਰ ਛੋਟੀ ਤਿਲੈ ਪਾਏ ਨਾਨਕੇ ਕੀ ਬਾਰੀ ਹੋਰ ਦੂਜੀ ਨਾ ਹੀ ਜਾਏ ਸੋ ਕਰੇ ਤੇ ਸਿਰ ਜਾਏ ਸੋ ਕਰੇ ਜੇ ਤੇ ਸਿਰ ਜਾਏ ਸੁਧ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰ ਕੀ ਜਿਸਨੂੰ ਮਤ ਆਵੇ ਸੋ ਸਤਿਗੁਰ ਮਾਹੇ ਸਮਾਨਾ ਇਹ ਬਾਣੀ ਜੋ ਜੀਓ ਜਾਣੈ ਤਿਸ ਅੰਤਰ ਰਵੈ ਹਰ ਨਾਮਾ ਬਾਣੀ ਅੰਮ੍ਰਿਤ ਸਾਰੇ
गुरबाणी कह सेवक जन मन पर तख गुरु निस्तार चारसी जे को गुरमुख होए एह बाणी महापुरख की निज करवास
ਬਣੇ ਹੋਏ ਹਾਰ ਆਪਣੇ ਗਲ ਵਿੱਚ ਪਵਾ ਕੇ ਫਿਰ ਸ਼ਾਮ ਨੂੰ ਸੋਦਰ ਦਾ ਪਾਠ ਕੀਤਾ ਸੀ। ਫਿਰ ਅਰਦਾਸ ਕੀਤੀ ਸੀ ਕਿ ਹੇ ਪਰਮਾਤਮਾ, ਚਾਰ ਪੈਰ ਦਿਨ ਤੇਰੇ ਭਾਣੇ ਵਿੱਚ ਬਤੀਤ ਹੋਇਆ, ਚਾਰ ਪੈਰ ਰਹਿਣ ਆਈ ਆਪਣੇ ਭਾਣੇ ਵਿੱਚ ਬਤੀਤ ਕਰਾਉਣੀ। ਸੋ ਦੁਨੀਆਂ ਦੀ ਚਮਕ ਦਮਕ, ਦੁਨੀਆਂ ਦੇ ਫੈਸ਼ਨ ਵਿੱਚ ਗਵਾਚਣ ਵਾਲਿਓ, ਕਦੇ ਵੀ ਆਪਣੇ ਸ਼ਹੀਦਾਂ ਨੂੰ ਭੁਲਾਇਓ ਨਾ, ਨਹੀਂ ਤਾਂ ਉਹ ਕੌਮਾਂ ਜਿਹੜੀਆਂ ਨੇ ਉਹ ਕਦੇ ਵੀ ਚੜ੍ਹਦੀ ਕਲਾ ਵਿੱਚ ਨਹੀਂ ਰਹਿ ਸਕਦੀਆਂ। ਸ਼ਹੀਦ ਕੀ ਜੋ ਮੌਤ ਹੈ, ਉਹ ਕੌਮ ਕੀ ਹਜਾਤ ਹੈ, ਹਜਾਤ ਤੋਂ ਹਜਾਤ ਹੈ, ਇਹ ਮੌਤ ਵੀ ਹਜਾਤ ਹੈ। ਇਹ ਸ਼ਹੀਦ ਦੀ ਮੌਤ ਵੀ ਅੰਮ੍ਰਿਤ ਬਣ ਕੇ ਕੌਮਾਂ ਵਾਸਤੇ ਆਇਆ ਕਰਦੀ ਹੈ। ਸੋ ਅਗਲੇ ਸਮੇਂ ਵਾਸਤੇ ਆਓ, ਬਾਬਾ ਜੀ ਪਾਸੋਂ ਗੁਰਬਾਣੀ ਵਿਚਾਰ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭ ਦਾਤੋ ਦਾਤਾਰ, ਪਰਿਓ ਜਾਚਕ ਇੱਕ ਸਰਨਾ, ਮਿਲੈ ਦਾਨ ਸੰਤਰੇਨ, ਜਿਹ ਲਗ ਭਜਲ ਤਰਨਾ, ਬਿਨਤ ਕਰੋ ਅਰਦਾਸ ਸੁਣਹੁ ਜੇ ਠਾਕੁਰ ਭਾਵੈ, ਦੇਹੋ ਦਰਸ ਮਨ ਚਾਉ, ਭਗਤ ਇਹੋ ਮਨ ਠਹਿਰਾਵੈ, ਬਲਿਓ ਚਿਰਾਗ ਅੰਧਿਆਰ ਮਹਿ, ਸਭ ਕਲ ਉਦਰੀ ਇੱਕ ਨਾਮ ਧਰਮ, ਪ੍ਰਗਟ ਸਗਲ ਹਰ ਭਵਨ ਮਹਿ, ਜਨ ਨਾਨਕ ਗੁਰ ਪਾਰ ਬ੍ਰਹਮ, ਅੰਦਰ ਸੱਚਾ ਨੇ ਹੋ ਲਾਇਆ ਪ੍ਰੀਤਮ ਆਪਣਾ, ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾਂ ਸਾਹਮਣੇ, ਚਬਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਵਿੱਚ ਬਿਰਾਜਮਾਨ, ਗੁਰੂ ਸਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਗੋਦ ਵਿੱਚ ਇਕੱਤਰ ਹੋ ਕਰਕੇ ਆਪ ਸਮੂਹ ਸੰਗਤਾਂ ਨੇ ਆਪਣੇ ਜੀਵਨ ਨੂੰ ਸਫਲਿਆਂ ਕਰਨ ਦੇ ਲਈ ਤੁਰਕੀ ਬਾਣੀ ਦੇ ਕੀਰਤਨ ਸਰਵਣ ਕੀਤੇ ਹਨ। ਕੁਝ ਸਮਾਂ ਮਨਚਿਤ ਬਿਰਤੀਆਂ ਨੂੰ ਇਕਾਗਰ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਚੱਲ ਰਹੀ ਲੜੀਵਾਰ ਕਥਾ ਸਰਵਣ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਕਰ ਪ੍ਰਗਾਸ ਪ੍ਰਚੰਡ ਪ੍ਰਗਟਿਓ, ਅੰਧਕਾਰ ਬਿਨਾਸ਼ੋ, ਪਵਿੱਤਰ ਅਪਵਿੱਤਰ ਕਿਰਨ ਲਾਗੇ, ਮਨ ਨਾ ਭਇਓ ਬਿਖਾਦ, ਧੰਨ ਧੰਨ ਸ੍ਰੀ ਗੁਰੂ
ਅਰਜਨ ਸਾਹਿਬ ਸੱਚੇ ਪਾਤਸ਼ਾਹ ਆਪਣੇ ਪਿਆਰੇ ਜਨਾਂ ਦੀ ਉਸਤਤੀ ਕਰਦੇ ਹੋਏ ਆਪਣੇ ਸਤਿਪੁਰਸ਼ਾਂ ਦੀਆਂ ਨਿਸ਼ਾਨੀਆਂ ਦੱਸਦੇ ਨੇ, ਸਾਧੂਆਂ ਦੇ ਗੁਣ ਦੱਸਦੇ ਨੇ। ਇੱਥੇ ਜਿਹੜੀ ਪਾਤਸ਼ਾਹ ਉਦਾਹਰਣ ਦੇ ਰਹੇ ਨੇ, ਗੁਰੂ ਸਾਹਿਬ ਸੂਰਜ ਦੀ ਉਦਾਹਰਣ ਇੱਥੇ ਦਿੰਦੇ ਹੋਏ ਫੁਰਮਾਨ ਕਰਦੇ ਨੇ ਵੀ ਸੂਰਜ ਦਾ ਪ੍ਰਕਾਸ਼ ਬੜਾ ਪ੍ਰਚੰਡ ਹੁੰਦਾ ਹੈ। ਕੱਲ੍ਹ ਆਪ ਸੰਗਤ ਨੇ ਸਰਵਣ ਕੀਤਾ ਸੀ, ਪਹਿਲੀ ਉਦਾਹਰਣ ਰੁੱਖ ਦੀ ਦਿੱਤੀ ਹੈ। ਆਪ ਦੁੱਖ ਸਹਾਰ ਕੇ ਵੀ ਸੁੱਖ ਵੰਡਦਾ ਹੈ, ਛਾਂ ਵੰਡਦਾ ਹੈ, ਫਲ ਵੰਡਦਾ ਹੈ, ਸਾਧੂ ਐਸਾ ਹੈ। ਦੂਸਰੀ ਉਦਾਹਰਣ ਬੇੜੀ ਦੀ ਦਿੱਤੀ ਹੈ, ਪੈਰਾਂ ਥੱਲੇ ਲਤਾੜੀ ਜਾਂਦੀ ਹੈ ਬੇੜੀ, ਪਰ ਰਾਹੀਆਂ ਨੂੰ ਸਮੁੰਦਰੋਂ ਪਾਰ ਲੈ ਜਾਂਦੀ ਹੈ। ਸਾਧੂ ਸੰਸਾਰ ਸਾਗਰ ਤੋਂ ਤਾਰਨੇ ਵਾਲੇ ਨੇ। ਤੀਸਰੀ ਉਦਾਹਰਣ ਪਾਤਸ਼ਾਹ ਨੇ ਧਰਤੀ ਦੀ ਦਿੱਤੀ ਹੈ, ਧਰਤੀ ਦਾ ਬਿਰਧ ਬਖਸ਼ਿੰਦ ਹੈ, ਧਰਤੀ ਦਾ ਬਿਰਧ ਮਾਂ ਵਰਗਾ, ਕੋਈ ਚੰਗਾ ਆਖੇ ਕੋਈ ਮੰਦਾ ਆਖੇ ਸਭ ਨੂੰ ਸੀਨੇ ਨਾਲ ਲਾਉਂਦੀ ਹੈ। ਚੌਥੀ ਉਦਾਹਰਣ ਪਾਤਸ਼ਾਹ ਨੇ ਇਉਂ ਦੇਣੀ ਕੀਤੀ ਹੈ, ਕਹਿੰਦੇ ਉਹ ਜਿਹੜਾ ਪਰਮਾਤਮਾ ਹੈ, ਦਿਆਲੂ ਕਿਰਪਾਲੂ ਪਰਮਾਤਮਾ ਹੈ, ਅਸਮਾਨ ਦੀ ਤਰ੍ਹਾਂ ਸਾਰਿਆਂ ਦੇ ਸਿਰ ਤੇ ਹੱਥ ਰੱਖਦਾ ਹੈ। ਮਿੱਤਰ ਕੀ, ਸ਼ਤਰੂ ਕੀ, ਯਾਰ ਕੀ, ਸੱਜਣ ਕੀ, ਦੁਸ਼ਮਣ ਕੀ, ਵੈਰੀ ਕੀ, ਜਿਵੇਂ ਅਸਮਾਨ ਦਾ ਸੁਭਾਅ ਹੈ ਸਾਰਿਆਂ ਤੇ ਇਕਸਾਰ, ਕਿਤੇ ਘੱਟ ਨਹੀਂ ਕਿਤੇ ਵੱਧ ਨਹੀਂ, ਕਿਸੇ ਨਾਲ ਈਰਖਾ ਨਹੀਂ, ਦਵੈਤ ਨਹੀਂ। ਚੌਥੀ ਉਦਾਹਰਣ ਦੇ ਕੇ ਅਸਮਾਨ ਦੀ ਪਾਤਸ਼ਾਹ ਪੰਜਵੀਂ ਉਦਾਹਰਣ ਕਹਿੰਦੇ ਨੇ, ਸਾਧੂ ਸੂਰਜ ਵਰਗੇ ਨੇ। ਹੁਣ ਸੂਰਜ ਦਾ ਸੁਭਾਅ ਕੀ ਹੈ? ਇੱਕ ਤੇ ਸੂਰਜ ਪ੍ਰਚੰਡ ਬੜਾ ਹੈ, ਸੂਰਜ ਦਾ ਪ੍ਰਕਾਸ਼ ਬੜਾ ਹੈ, ਜਿੰਨਾ ਚਾਹੇ ਦੁਨੀਆਂ ਤੇ ਹਨੇਰਾ ਹੋਵੇ, ਜਦੋਂ ਸੂਰਜ ਚੜ੍ਹਦਾ ਹੈ ਹਰ ਇੱਕ ਹਨੇਰ ਗਰਦੀ ਵਿੱਚ ਡੁੱਬੇ ਹੋਏ ਕੋਨੇ ਨੂੰ ਰੁਸ਼ਨਾ ਦਿੰਦਾ ਹੈ। ਮਹਾਰਾਜ ਆਖਣ ਲੱਗੇ, ਕਰ ਪ੍ਰਗਾਸ਼ ਪ੍ਰਚੰਡ ਪ੍ਰਗਟਿਓ ਅੰਧਕਾਰ ਬਿਨਾਸ਼। ਸੂਰਜ ਦੇ ਚੜ੍ਹਦਿਆਂ ਹੀ ਹਨੇਰਾ ਭੱਜ ਜਾਂਦਾ ਹੈ, ਸੂਰਜ ਦੇ ਚੜ੍ਹਦਿਆਂ ਹੀ ਹਨੇਰਾ ਲੋਪ ਹੋ ਜਾਂਦਾ ਹੈ। ਹਰ ਇੱਕ ਕੋਨੇ ਵਿੱਚ ਰੋਸ਼ਨੀ ਕਰਨ ਦੀ ਸਮਰੱਥਾ ਹੈ ਉਸ ਸੂਰਜ ਦੀ। ਪਵਿੱਤਰ ਅਪਵਿੱਤਰ ਹੈ ਕਿਰਨ ਲਾਗੇ, ਮਨ ਨਾ ਭਇਓ ਬਿਖਾਦ। ਭਾਵੇਂ ਕੋਈ ਜਗ੍ਹਾ ਪਵਿੱਤਰ ਹੋਵੇ ਜਾਂ ਅਪਵਿੱਤਰ ਹੋਵੇ, ਹਰ ਜਗ੍ਹਾ ਦੇ ਉੱਤੇ ਸੂਰਜ ਆਪਣੀਆਂ ਕਿਰਨਾਂ ਬਖੇਰ ਕੇ ਪ੍ਰਕਾਸ਼ ਕਰਦਾ ਹੈ। ਕੋਈ ਐਸਾ ਕੋਨਾ ਨਹੀਂ ਜਿੱਥੇ ਉਹਦੀ ਕਿਰਨ ਨਾ ਜਾਵੇ, ਕੋਈ ਐਸੀ ਜਗ੍ਹਾ ਨਹੀਂ ਜਿੱਥੇ ਉਹ ਪ੍ਰਕਾਸ਼ ਨਾ ਕਰੇ। ਜੇ ਮੰਦਰਾਂ ਮਸਜਿਦਾਂ ਵਿੱਚ ਉਸਦਾ ਚਾਨਣ ਹੈ, ਪ੍ਰਕਾਸ਼ ਹੈ, ਤੇ ਜਿਨ੍ਹਾਂ ਜਗ੍ਹਾ ਨੂੰ ਅਪਵਿੱਤਰ ਕਹਿੰਦੇ, ਜੇ ਵੇਸਵਾ ਦੇ ਕੋਠੇ 'ਤੇ ਵੀ ਉਹੀ ਸੂਰਜ ਚੜ੍ਹਦਾ ਹੈ, ਜੇ ਸ਼ੁਭ ਜਗ੍ਹਾ ਦੇ ਉੱਤੇ ਕਿਰਨਾਂ ਬਖੇਰਦਾ ਹੈ, ਤੇ ਜਿਨ੍ਹਾਂ ਹਿਰਦਿਆਂ ਅੰਦਰ ਅੰਧਕਾਰ ਹੈ ਉੱਥੇ ਵੀ ਗਿਆਨ ਰੂਪੀ ਕਿਰਨਾਂ ਬਖੇਰਦਾ ਹੈ। ਜਿਵੇਂ ਸੂਰਜ ਵਿਦਕਰਾ ਨਹੀਂ ਕਰਦਾ, ਇਸੇ ਪ੍ਰਕਾਰ ਦੇ ਨਾਲ ਸੰਤ ਗਿਆਨ ਰੂਪੀ ਪ੍ਰਕਾਸ਼ ਨਾਲ ਦੁਨੀਆਂ ਤੇ ਪੈਦਾ ਹੁੰਦੇ ਨੇ। ਸੂਰਜ ਪ੍ਰਸਿੱਧ ਹੈ ਤੇ ਸੰਤਾਂ ਦੀ ਪ੍ਰਸਿੱਧੀ ਵੀ ਬੜੀ ਹੁੰਦੀ ਹੈ।
सूरज की प्रसिद्धि का कारण प्रकाश है, संतां की प्रसिद्धि का कारण ज्ञान है, ब्रह्म ज्ञान है जो गुरु नानक पासों मिलता है। गुरु महाराज कहिंदे ने जेड़े सतपुरश ने जेड़े संत पुरश ने ज्ञान रूपी किरणा लैके दुनिया ते प्रचंड ज्ञान दियां किरणा लैके गुरु ग्रंथ साहिब पासों गुरु नानक साहिब पासों अकाल पुरख पासों इत्थे प्रसिद्ध ने प्रगट ने। जिवें सूरज किरणा दे नाल हर एक चप्पे विचों हनेरा कढ दिंदा है, दुनिया दे हर कोने चो अंधकार नूं खा जांदा है, निगल जांदा है, खत्म कर दिंदा है। इयों जेड़े संत लोक ने सतपुरश लोक ने ज्ञान दियां किरणा नाल अग्ञानियां दे हनेरे खत्म कर दिंदे ने, अग्ञान दा हनेरा दुनिया तो मिटाउंदे ने, विकारां दा हनेरा दुनिया तो खत्म करदे ने। भावें कोई पापी है पुन्नी है हर एक दा अंतशकरण हिरदा मन रोशना दिंदे ने। संत दा सुभाव पातशाह कहिंदे ने ऐसा है। और जिवें सूरज चंगी जां मंदी जगह वेख के दुखी नहीं हुंदा भी चंगी जगह ते किरणा पाईयां ते खेड़े विच है, अपवित्र जगह ते किरणा पाउंदा है ते दुखी है। इसे तरह संत ये नहीं भी पुन्नी नूं उपदेश करके बहुते खुश ने ते पापी नूं उपदेश करना पै जावे ते दुख मनाउंदे ने। साध इदां दा नहीं हुंदा, पुन्नियां पापियां नाल इक जैसा प्रेम करदा है, गरीब अमीर नूं इक जैसा समझदा है। पर अजकल मैं वेख्या भी फर्क काफ़ी आ गया है, जिन्हें दे बोरी भर के देनी नोटां ते उहदे नाल प्रेम वध करदे हैं, जिहड़ा कुली वाला उहदे नाल घट करदे हैं। पर साध दी नज़र विच सब एक जैसे ने। एमनाबाद विच एडे एडे अमीर साधे ने ते गुरु नानक नूं कले कले तरले लै लै के घर छादे ने भी तू नारायण है, अकाल पुरख दा स्वरूप है, चरनी पा दे घर गरीबां दे। अमीर तो अमीर भी तरले लैंदा है। ते लालो ने भाई लालो ने एक बार भी नहीं आखिया दर्शन दे, मिलके नहीं आखिया, अंदर दी तार जुड़ी है। बापू नानक ने किसे महल दा कुंडा नहीं खड़काया। लालो दे घर तीन बार गया है अपने जीवन विच एमनाबाद, किले घड़न वाला लालो, चम नहीं गुरु वेंदा मन वेंदा है। महल तेरे कोल किड्डा है, महल विच उन्हें वास नहीं करना, उते तेरे मन वल वेंदा भी उथे विकारां तो रहत किन्नी क जगह है जिथे मैं बह सकां। वो मन वेंदा है, चम नहीं वेंदा, तन नहीं वेंदा। सारियां नूं इक सार समझना ये साडे गुरु परमेशर दा सुभा है। ते फिर संतां नूं ये उपाधि ये गुण सतगुण उन्हें ही बख्शे ने। प्यो वर्गा ही सुभा फिर साधां दा होवेगा ना, अपने गुरु वर्गा ही सुभा होना चाहीदा है। कोई पवित्र है अपवित्र है, पापी है पुन्नी है, अमीर है गरीब है, सभना दे नाल इक जैसा प्रेम करदे ने। जे लालो नूं तारिया है ते सज्जन ठग नूं भी तार रहे ने, जे सत पुरशां नूं तार रहे ने, दस्तगीर वर्गे बंदगी करन वाले ने, भावें अंकार दा किणका चुकी फिरदे ने, जे उहनां नूं तार रहे ने, कौड़ा राकश भी तारिया है। होवेगा ना अपने गुरु वर
ਜੈਸਾ ਪ੍ਰੇਮ ਕਰਦੇ ਨੇ ਜੈਸਾ ਪ੍ਰੇਮ ਜੈਸਾ ਪ੍ਰੇਮ ਜੈਸਾ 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 ਪ੍ਰੇਮ ਕਰਦੇ ਨੇ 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 ਜੈਸਾ ਪ੍ਰੇਮ